हाँ जी, अपना जिहड़ा सैटअप सारा तैयार हो चुका ए टू जैड, सफाई वगैरह सब कुछ हो गई है। तो ट्रैक्टर भी आप रखते हैं फिलहाल। इस वीडियो आप सबनों पहला बार का बैक विखावे सैटअप तू ए टू जैड सारा, तो उस तो बाद जो नैक्सट वीडियो तू अंदरला सारा सैटअप विखावे आप, इन्हें जेडे अपना स्टैंड है वीडियो रिकॉर्डिंग लिए, तो होर भी जिन्ना भी समान आप अंदर रख्या हो किवें यूज़ करते हो सारा तुम अगली वीडियो पता लगू। फिलहाल इस वीडियो आप बाहर का सैटअप करा क्योंकि ये भी वीडियो काफ़ी लेट हो गई है। तो हाँ, जिदा तुम वेख सकते हो गेट चो निकल दिया सारी इस तरह का अपना अगे घर है सारा, ठीक है जी। अपना एंट्री वाला गेट है तुम वेख सकते हो इतने, तो उस तो इलावा जोड़ा है आप गल करते अपने सैटअप की, इतने आप वीडियो बनाने सारी। तो हाँ, तुम वेख सकते हो अपना सैटअप है इस तरह का थान जिते आप वीडियो बनाने सारी। हाँ जी, आज तुम वेख सकते हो अपने वो ट्रैक्टर खड़े ने जोड़े आप धोने से हजे धोते नहीं गए, ठीक है जी। कल वाली वीडियो आप कुछ ट्रैक्टर डायरैक्ट वॉश कर ले सके, तो कुछ जोड़ा आप बुरश नाल धोना ही क्योंकि बिच अपने ट्रांस रिसीवर वगैरह रखे हुए थे जिदा कि बैटरी वगैरह, तो वो जरा सड़न का खतरा से इस करके आप धोते नहीं। हाँ जी, जिदा तुम वेख सकते हो आप डिग्गी बनाई हुई है इतने, तो कई बार पुछते थे भी सानू दस्सो डिग्गी किवें बनाई है तो मोटर सारी किदा बनाइए। तो वो जिहड़ा मैं तुहानू दसदा वा आपां की कीता, दो डब्बे लए सीगे, एक साइज़ च जिदा थोड़ा जिहा वड्डा ते दूजा जिहड़ा साइज़ च थोड़ा छोटा, ठीक है जी। जिहड़ा दूजा छोटा डब्बा सी उहदा साइज़ सीगा जिन्ना डिग्गी दे विचला साइज़ है, तो जिहड़ा वड्डा डब्बा सी उहदा साइज़ सी जिहड़ा बाहर दी साइड दा साइज़ है, ठीक है। आ विच उहनां दे गैप सीगा इन्ना ओह ना, ठीक है, इन्ना उहनां दे विच गैप सीगा। तो वड्डे डब्बे दे विच आपां जिहड़ी थोड़ी मिट्टी पा के उत्ते छोटा डब्बा बेच रख के आ जिहड़ा जिन्ना भी गैप सीगा इहदे विच सीमट घोल के ते उह डब्बे दे विच पाता सीगा गैप च, ते उहदे नाल जिहड़ी अपनी आ डिग्गी तैयार हो गई है। उदां ही आपां जिहड़ा थलड़ी डिग्गी तैयार कीती है, ते उस तो इलावा जिहड़ी मोटर है अपनी उह तुहानूं मैं पट के विखा दिंदा। आ वेखो जी, आ पलटीने दा स्टेयरिंग है अपने, पलटीने मोटरसां दा स्टेयरिंग टुट गया सीगा, ते उहदी जिहड़ी पैप हुंदी है मैं उह यूज़ कीती सी। आखो विचों वढ के आपां इहदे नाल इत्थे आ जिहड़ी मोरी है इहदे विच आपां अपनी पैप कनैक्ट कर लैने आ पानी वाली, तो भी तुहानूं अगे मैं फोन आ कित्थों पानी आउंदा इहदे विच। ते उस तो इलावा इट्टां लाईआं होईआं फिलहाल ते इत्थे सारे, ते आ जिहड़ा कमरा है जिहड़ा तुसीं वेख सकदे हो इह भी अंदरों बाहरों आपां थोड़ा जिहा प्लस्तर कीता होइआ, विच इहदे इट्टां ही लग्गीआं होईआं ने। आ वेखो जी, पैपां लाईआं आपां, जिहड़ी झाड़ू दी जिहड़ी पिछली डंडी हुंदी है प्लास्टिक वाली, ठीक है जी, उह यूज़ कीती होई है इत्थे। तो ये भी अगे आप चेंज करा सारी, हूँ इन सारे दोबारा तैयार करा मोटर अपनी। तो आ भी तुम सारे पास इट्टा ही वेख सकते हो, इट्टा ही लगिया हुई हैं, तो इट्टा ला के जरा आप बनाया हुआ थान सारा। हाँ जी, आ दो ही किले ने बेच अपन सड़क जाती है, ठीक है। आ बेच अपनी सड़कें दोवे पासे किले ने, इतने सुके से जो आप हल्ला वगैरह तवियां चलाया होंगे, तो इधरला जो किला जो कद्दू करना हों पानी छड़ना हों यूज़ करते हैं आप आ जोड़ा किला। तो उस तो इलावा तुहानू ट्रैक विखा देने टोचना वाला, ठीक है जी। आ वेखो जी, स्पैशल ट्रैक आप बनाया टोचना वास्ते क्योंकि नॉर्मली जो आप ट्रैक्टर टोचन कराने स इतने मिट्टी हैगी है, तो थोड़े जिहे स्लिप कटन तो बाद ट्रैक्टर दोवें एक थान ते रुक जाते हैं, यानी कि खड्डा मार देंदे सी ते उत्थे खड़े स्लिप कटी जाते हैं। तो उन्हें टोचना की वीडियो जो वधिया नहीं सी बन रही, इस करके आपां जिहड़ा पहला ट्रैक बनाया थले पक्का, ठीक है जी। लोड पैन दे आपां उहदे उत्ते मिट्टी सुट लैणे आ, जे पक्के ते टोचन कराने हुंदे आ पक्के ते करा दईदे ने, ते नहीं तां जिहड़े आपां मिट्टी सुट लई दी उत्ते, ते फिर जिहड़ा ट्रैक्टर थले नहीं खुभदे, वेट जिहड़ा रख्या भी आपदा जिहदे ते वेट ज़्यादा हुंदा जां जिहड़ा टायरां दा फर्क हुंदा उह लै जांदा ट्रैक्टर खिच के, बाकी वेट भी करना पैंदा उत्ते थले क्योंकि जे बराबर वेट करके आपां ट्रैक्टर खिलारी रखा एक थां ते खड़े स्लिप कढ़ी जाणी, ठीक है जी, उहदे नाल फिर सवाद जिहा नहीं आउंदा टोचना च, इस करके वेट इन्ना ज़्यादा फर्क नहीं पाईदा, पर माड़ा मोटा फर्क पाउणा पैंदा वेट दा नहीं ते हुक दा कई वारी फर्क पाउणा पैंदा थोड़ा उच्ची नीवी, ते उह आपदे हिसाब नाल सैटअप कर लईदा सिस्टम जिद्दां वी हुंदा। हाँ जी, विच जे आपां नूं वीडियो बंद करके जाणा पिया सीगा क्योंकि मझां चोण दा टाइम हो गया सीगा, ते मझां भजाउणा फिर चोलियां ने वेहले आ इस टाइम। ते आ तुसीं वेख सकदे हो अगे नाल मौसम दा बहुत फर्क पै गया क्योंकि शाम दी ढलकी है, तो चानण सूरज भी बदलों के पिछे आना, तुम मैं पहला सूरज ही विखा दिना, वेख सकते होना
ਸੂਰਜ ਬੱਦਲਾਂ ਵਿੱਚ ਹੋ ਗਿਆ, ਇਸ ਕਰਕੇ ਜਿਹੜੀ ਵੀਡੀਓ ਕੁਆਲਿਟੀ ਵੀ ਥੋੜ੍ਹੀ ਮਰ ਜਾਂਦੀ ਕਈ ਵਾਰੀ। ਜੇ ਠੀਕ ਚਾਨਣ ਪੈਂਦਾ ਹੋਵੇ ਤਾਂ ਕੁਆਲਿਟੀ ਵਧੀਆ ਹੁੰਦੀ ਕਈ ਵਾਰੀ ਬਹੁਤ, ਅਤੇ ਥੋੜ੍ਹਾ ਜਿਹਾ ਸ਼ਾਮਾਂ ਜਿਹੀਆਂ ਪੈਂਦੀਆਂ ਹੀ ਕੁਆਲਿਟੀ ਹੌਲੀ ਹੌਲੀ ਘਟਣ ਲੱਗ ਪੈਂਦੀ ਵੀਡੀਓ ਦੀ, ਇਸ ਕਰਕੇ ਟਾਈਮਿੰਗ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਵੀਡੀਓ ਬਣਾਉਣੀ ਪੈਂਦੀ ਆਪਾਂ ਨੂੰ। ਅਤੇ ਆਹ ਤੁਸੀਂ ਵੇਖ ਲਿਆ ਆਪਣਾ ਮੋਟਰ ਮਾਟਰ ਆ, ਤਾਂ ਸਾਰਾ ਸੈਟਅਪ ਤੁਹਾਨੂੰ ਵਿਖਾਤਾ, ਤਾਂ ਤੁਸੀਂ ਦੂਰੋਂ ਵੇਖ ਸਕਦੇ ਹੋ ਇਸ ਤਰ੍ਹਾਂ ਦਾ। ਦੇਖੋ ਜੀ ਆਹ ਆਪਣਾ ਜਿਹੜਾ ਮੇਨ ਛੋਟਾ ਕਮਰਾ, ਇਹਦੇ ਅੰਦਰ ਸਾਰਾ ਆਪਣਾ ਸੈਟਅਪ ਹੈ, ਅਤੇ ਬਾਹਰਲੀ ਸਾਈਡ ਆ ਤੁਸੀਂ ਸੈਟਅਪ ਵੇਖ ਸਕਦੇ ਹੋ, ਅਤੇ ਆਪਣਾ ਬਾਹਰਲੀ ਸਾਈਡ ਦਾ ਸੈਟਅਪ ਹੈ। ਜੂਮ ਕਰਕੇ ਤੁਹਾਨੂੰ ਵਿਖਾ ਦਿੰਦਾ ਮੈਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਚਾਰੇ ਪਾਸੇ ਜਿਹੜਾ ਵਿਊ ਹੈ, ਆਪਣੇ ਘਰ ਤੋਂ ਜਿਹੜਾ ਚਾਰੇ ਪਾਸੇ ਦਾ ਵਿਊ ਹੈ ਤੁਹਾਨੂੰ ਉਹ ਵਿਖਾ ਦੇਣਾ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਕੋਈ ਢਾਣੀ ਨਹੀਂ, ਕੋਈ ਘਰ ਨਹੀਂ ਵਿਖਦਾ, ਇੱਥੇ ਨਿੱਕੀਆਂ ਨਿੱਕੀਆਂ ਮੋਟਰਾਂ ਹੀ ਨੇ ਬਸ, ਮਾੜੀਆਂ ਮੋਟੀਆਂ। ਤੁਹਾਨੂੰ ਇੱਥੇ ਜੂਮ ਕਰਕੇ ਵਿਖਾਉਣਾ, ਪੂਰਾ 6x ਜੂਮ ਹੈ ਇਹਦੇ 'ਚ ਵੈਸੇ, ਮੈਂ ਤੁਹਾਨੂੰ ਪੂਰਾ ਜੂਮ ਕਰਕੇ ਵਿਖਾ ਰਿਹਾ। ਆਹ ਵੇਖੋ ਜੀ ਆਹ ਇੱਕ ਢਾਣੀ ਹੈ ਆਪਣੀ, ਨਾਲ ਆਪਣੇ ਘਰ ਤੋਂ ਤਕਰੀਬਨ 2-3 ਕਿੱਲੇ ਦੂਰ ਹੋਊਗੀ ਆ ਢਾਣੀ ਆਪਣੇ ਤੋਂ। ਆਹ 6x ਜੂਮ ਜਿਹੜਾ ਹੋਇਆ ਇੱਥੋਂ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਮੈਂ ਨੋਰਮਲੀ ਵਿਖਾਉਂਦਾ। ਦੇਖੋ ਜੀ ਉਹ ਢਾਣੀ ਹੈ ਆਪਣੀ, ਆਪਣੀ ਨਹੀਂ ਨਾਲ ਢਾਣੀ ਹੈ। ਅਤੇ ਆਹ ਤੁਸੀਂ ਆਪਣਾ ਘਰ ਤੋਂ ਵੇਖ ਸਕਦੇ ਹੋ, ਜਿਹੜੀ ਸੜਕ ਹੈ ਪੱਕੀ, ਰੋਡ ਜਿਹੜਾ ਜਾਂਦਾ ਉਹ ਵੀ ਇੱਥੋਂ 3-4 ਕਿੱਲੇ ਦੂਰ ਹੈ। ਆਹ ਜਿਹੜੀ ਮੋਟਰ ਹੈ ਇਹਦੇ ਨਾਲ ਹੀ ਜਿਹੜਾ ਰੋਡ ਜਾਂਦਾ, ਜਿੰਨੇ ਵੀ ਸਾਧਨ ਵਗੈਰਾ ਨੇ ਇੱਥੋਂ ਲੰਘਦੇ ਨੇ, ਆਪਣੇ ਘਰ ਤੋਂ ਤਕਰੀਬਨ 3-4 ਕਿੱਲੇ ਦੂਰ ਹੈ। ਠੀਕ ਹੈ ਜੀ, ਆਪਣੇ ਸੜਕ ਆਉਂਦੀ ਹੈ ਪੱਕੀ ਘਰ ਨੂੰ। ਅਤੇ ਉਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਚਾਰੇ ਪਾਸੇ ਝੋਨਾ ਹੀ ਝੋਨਾ, ਹੋਰ ਕੁਛ ਨਹੀਂ ਹੈਗਾ ਇੱਥੇ। ਬੈਕ ਸਾਈਡ 'ਤੇ ਤੁਸੀਂ ਵੇਖ ਸਕਦੇ ਹੋ ਘਰ ਦਾ ਬੈਕ ਹੈ। ਅਤੇ ਹੁਣ ਵੈਸੇ ਬੱਦਲ ਨੇ ਇੱਥੇ, ਤਾਂ ਥੋੜ੍ਹੀ ਜਿਹੀ ਧੁੰਦਲੀ ਹਨੇਰਾ ਜਿਹਾ ਵੀਡੀਓ 'ਚ। ਟੋਕਰੀ ਦੇ ਅਮਰੂਦ ਵੀ ਪਏ ਨੇ, ਨਵਾਂ ਟੋਕਰੀ ਅਮਰੂਦ ਪਏ ਵਿਖਾਉਣਾ। ਦੇਖੋ ਜੀ ਹਾਂਜੀ, ਵੇਖੋ ਜੀ ਫਰੰਟ 'ਚ ਘਰ ਦੇ ਅੱਗੇ ਆਪਣੇ ਜਾਮਨੂੰ ਦਾ ਬੂਟਾ ਵੀ ਲੱਗਾ ਹੋਇਆ ਇੱਕ। ਅਤੇ ਹੁਣ ਤਾਂ ਵੈਸੇ 10-15 ਦਿਨ ਹੋ ਗਏ ਮੇਰੇ ਹਿਸਾਬ ਨਾਲ, ਜਾਮਨੂੰ ਖਤਮ ਹੋ ਚੁੱਕੇ ਨੇ। ਅੱਜ ਤੋਂ 10-15 ਦਿਨ ਪਹਿਲਾਂ ਸੀਗੇ ਜਾਮਨੂੰ ਕਾਫੀ ਲੱਗੇ ਹੋਏ ਸੀਗੇ ਇਹਦੇ ਉੱਤੇ, ਅਤੇ ਕਾਫੀ ਮਿੱਠੇ ਜਾਮਨੂੰ ਲੱਗਦੇ ਨੇ ਇਹਨੂੰ। ਅਤੇ ਉਸ ਤੋਂ ਇਲਾਵਾ ਹੁਣ ਮੌਕੇ 'ਤੇ ਜਿਹੜਾ ਆਪਣੇ ਚੱਲ ਰਿਹਾ ਫਰੂਟ, ਸਾਨੂੰ ਵੀ ਵਿਖਾ ਦਿੰਦੇ ਹਾਂ। ਜਿੱਦਾਂ ਕੁਛ ਟੋਕਰੀ 'ਚ ਵੀ ਵੇਖੇ ਸੀ ਉੱਥੇ, ਆਹ ਤੁਸੀਂ ਵੇਖ ਸਕਦੇ ਬੂਟੇ 'ਤੇ ਲੱਗੇ ਹੋਏ ਨੇ ਆਪਣੇ ਅਮਰੂਦ ਲੱਗੇ ਹੋਏ ਨੇ। ਲੰਗਰ ਵੀ ਇੱਥੇ ਵੱਜੇ ਹੋਏ ਨੇ, ਮੱਝਾਂ ਚੋਲੀਆਂ ਮੈਂ। ਇਹ ਬਾਕੀ ਆਪਾਂ ਬਹੁਤ ਜਲਦੀ ਚੇਂਜ ਕਰਾਂਗੇ ਸਾਰਾ, ਇਹ ਸਿਸਟਮ ਨਵਾਂ ਬਣਾਵਾਂਗੇ। ਮੇਰੇ ਇੱਥੇ ਤੁਸੀਂ ਵੇਖ ਸਕਦੇ ਹੋ ਆਹ ਲੱਗਾ ਹੋਇਆ ਥੱਲੇ, ਜਾਂ ਇਸ ਤਰ੍ਹਾਂ ਦਾ ਅਰੇ ਜਿੱਦਾਂ ਕਲਰਫੁੱਲ ਹੈ ਵਾਈਟ 'ਚ ਜਿਹੜਾ ਆਉਂਦਾ ਉਹ ਲਿਆ ਕੇ ਸਾਰਾ ਉਹਦੇ ਨਾਲ ਬਣਾਵਾਂਗੇ ਆਪਾਂ ਅੱਗੇ। ਅਜੇ ਤਾਂ ਕਾਫੀ ਟਾਈਮ ਲੱਗੂਗਾ ਵੈਸੇ ਉਹਨੂੰ, ਛੇਤੀ ਨਹੀਂ ਆਉਂਦੀ ਵੀਡੀਓ, ਪਰ ਬਾਕੀ ਅੱਗੇ ਆਪਾਂ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਬਣਾਉਣ ਦੀ ਇਹਨੂੰ। ਇੱਥੋਂ ਵੀਡੀਓ ਜਿਹੜੀ ਕੁਆਲਿਟੀ ਹੈ ਬਹੁਤ ਸੋਹਣੀ ਆ ਰਹੀ ਹੈ ਇਸ ਥਾਂ 'ਤੇ, ਅਤੇ ਤੁਸੀਂ ਵਿਊ ਵੀ ਵੇਖ ਸਕਦੇ ਹੋ ਸਾਰਾ। ਅਤੇ ਬੱਦਲ ਵੀ ਬਣੇ ਹੋਏ ਨੇ ਵੈਸੇ ਹੁਣ ਤਾਂ। ਮੋਟਰ ਦਾ ਵੀ ਸੱਚ ਮੈਂ ਭੁੱਲ ਗਿਆ, ਮੋਟਰ ਦਾ ਤੁਹਾਨੂੰ ਦੱਸਦੇ ਹਾਂ, ਜਿਹੜਾ ਪਾਣੀ ਦਾ ਆਪਾਂ ਕਨੈਕਸ਼ਨ ਦਿੰਦੇ ਸਾਂ ਮੋਟਰ ਦਾ, ਉਹ ਆਪਾਂ ਕੋਈ ਖਾਸ ਇੱਦਾਂ ਸਿਸਟਮ ਨਹੀਂ ਸੀਗਾ। ਹਾਂ ਜਿੱਦਾਂ ਤੁਸੀਂ ਵੇਖ ਸਕਦੇ ਹੋ ਇੱਥੋਂ ਆ ਜਿਹੜੀ ਮੋਰੀ ਖਾਲੀ ਆ ਪੈਪ ਦੀ, ਇਹਦੇ ਨਾਲ ਇੱਕ ਪਲਾਸਟਿਕ ਦੀ ਪੈਪ ਜੋੜੀ ਹੋਈ ਸੀ ਆਪਾਂ, ਜਿਹੜੀ ਆ ਕੋਈ ਆ ਤੁਸੀਂ ਇੱਥੇ ਨਿਸ਼ਾਨ ਵੇਖ ਸਕਦੇ ਹੋ ਬਣਿਆ ਹੋਇਆ, ਆਹ ਲੈਣ ਜੀ ਆ ਸੱਪ ਦੇ ਵਾਂਗੂ। ਦੇਖੋ ਇੱਥੇ ਜਿਹੜੀ ਥੱਲੇ ਪੈਪ ਨੱਪੀ ਹੋਈ ਸੀਗੀ, ਅਤੇ ਉਹ ਜਿਹੜੀ ਪੈਪ ਹੈ ਇੱਥੇ ਆਪਾਂ ਟੂਟੀ ਛੱਡੀ ਹੋਈ ਇੱਕ, ਠੀਕ ਹੈ ਜੀ, ਅਤੇ ਟੂਟੀ ਨਾਲ ਕਨੈਕਟ ਹੈ, ਉਦੋਂ ਕੀਤੀ ਹੋਈ ਸੀ, ਹੁਣ ਤਾਂ ਲਾਹਤੀ ਜੀ ਪੈਪ, ਵੀਡੀਓ ਸ਼ੂਟ ਹੋ ਚੁੱਕੀ ਹੈ। ਠੀਕ ਹੈ ਜੀ, ਇਹਦੇ ਨਾਲ ਦੀ ਪੈਪ ਸੀਗੀ, ਆਹ ਤੁਸੀਂ ਦੇਖ ਸਕਦੇ ਪਲਾਸਟਿਕ ਦੀ ਪੈਪ ਹੈ, ਇਹਦੇ ਨਾਲ ਦੀ ਪੈਪ ਲਾਈ ਹੋਈ ਸੀਗੀ ਆਪਾਂ। ਅਤੇ ਇੱਥੋਂ ਜੋ ਟੂਟੀ ਛੱਡੀ ਦੀ ਸੀ ਅਤੇ ਉੱਧਰੋਂ ਆਪਣੀ ਜਿਹੜੀ ਮੋਟਰ ਚੱਲ ਪੈਂਦੀ ਸੀਗੀ, ਅਤੇ ਇਸ ਤਰ੍ਹਾਂ ਆਪਾਂ ਚਲਾਉਂਦੇ ਹਾਂ ਇਹਨੂੰ। ਬਾਕੀ ਅੱਗੇ ਆਪਾਂ ਪੈਪ ਨੱਪਾਂਗੇ ਪੂਰੀ, PVC ਪਾਈਪ ਜਿਹੜੀ ਹੁੰਦੀ ਹੈ
ਬਣਾਵਾਂਗੇ ਅੱਗੇ ਚੰਗੀ ਤਰ੍ਹਾਂ ਇਹਨੂੰ, ਪਰ ਮੈਨੂੰ ਲੱਗਦਾ ਟਾਈਮ ਲੱਗੂਗਾ ਉਹਦੇ 'ਚ ਅਜੇ ਥੋੜ੍ਹਾ ਜਿਹਾ। ਅਤੇ ਬਾਕੀ ਆਪਣੇ ਟਰੈਕਟਰ ਜਿਹੜੇ ਨੇ ਉਹ ਅਜੇ ਸਾਫ਼ ਹੋਣ ਵਾਲੇ ਨੇ, ਅਤੇ ਇਹਨਾਂ ਨੂੰ ਵੀ ਸਾਫ਼ ਕਰਨੇ ਆਪਾਂ, ਟਾਈਮ ਨਹੀਂ ਲੱਗਾ। ਉਸ ਤੋਂ ਬਾਅਦ ਉਹਨਾਂ ਨੂੰ ਤਾਂ ਡਰੰਮੀ ਨਾਲ ਤੋਲਿਆ ਸੀ ਉਹਨਾਂ ਟਰੇਟਰਾਂ ਨੂੰ, ਅਤੇ ਪਰ ਆਹ ਟਰੇਟਰਾਂ ਚੰਗੀ ਤਰ੍ਹਾਂ ਬੁਰਸ਼ ਮਾਰਨਾ ਪੈਣਾ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਅਤੇ ਬਾਕੀ ਟਰੱਕ ਤੁਹਾਨੂੰ ਮੈਂ ਵਿਖਾਉਂਦਾ ਥੋੜ੍ਹਾ ਜਿਹਾ। ਆਹ ਪਹਿਲਾਂ ਜਿਹੜਾ ਆਪਣਾ ਟਰੱਕ ਖਰਾਬ ਹੋ ਚੁੱਕਿਆ ਸੀਗਾ, ਇਹਦਾ ਜਿਹੜਾ ਸੈਂਟਰ ਵਾਲਾ ਆਹ ਡਿਫਰੈਂਸ਼ੀਅਲ ਸੀ ਨਾ, ਜਿਹੜਾ ਸੈਂਟਰ ਵਾਲਾ ਐਕਸਲ ਸੀਗਾ ਆਹ ਜਿਹੜਾ, ਇਹਦੇ ਵਿੱਚ ਪਿੱਛੇ ਇੱਕ ਗੇਅਰ ਲੱਗਦਾ ਸੀ, ਉਹ ਗੇਅਰ ਟੁੱਟ ਗਿਆ, ਪਲਾਸਟਿਕ ਦਾ ਗੇਅਰ ਸੀਗਾ, ਲੋਡ ਪੈਣ ਕਰਕੇ ਜਿਹੜਾ ਗੇਅਰ ਟੁੱਟ ਗਿਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਗੇਅਰ ਔਡਰ ਕੀਤਾ ਸੀਗਾ, ਪੂਰਾ ਐਕਸਲ ਹੀ ਔਡਰ ਕੀਤਾ ਸੀ ਮੈਂ ਸੈਂਟਰ ਵਾਲਾ, ਮੈਂ ਕਿਹਾ ਚੱਲ ਐਕਸਲ ਆ ਜਾਓ, ਦੋਵਾਂ ਸਾਈਡ ਗੇਅਰ ਮਿਲ ਜਾਣਗੇ, ਕੱਢ ਕੇ ਇਹਦੇ 'ਚ ਪਾ ਦਾਵਾਂ। ਅਤੇ ਐਕਸਲ ਪਹੁੰਚਿਆ ਨਹੀਂ ਮੇਰੇ ਕੋਲ, ਉਹਨਾਂ ਰਿਫੰਡ ਕਰਤਾ ਪੈਸਾ, ਕਹਿੰਦੇ ਵੀ ਸਾਡੇ ਕੋਲ ਡਿਲੀਵਰੀ ਦਾ ਉਹ ਹੈ ਨਹੀਂ ਗਾ ਕੋਈ ਆਪਸ਼ਨ ਉੱਥੇ ਇੰਡੀਆ 'ਚ। ਅਤੇ ਮੈਂ ਕਿਹਾ ਚਲੋ ਜੀ, ਜਿਵੇਂ ਤੁਹਾਡੀ ਸ਼ਰਧਾ। ਅਤੇ ਫਿਰ ਆਪਾਂ ਆਪਦਾ ਜੁਗਾੜ ਕਰਕੇ ਐਕਸਲ ਤੋਂ ਉੱਤੋਂ ਇੱਕ ਹੋਰ ਐਕਸਲ ਕੱਢਿਆ, ਠੀਕ ਹੈ ਜੀ, ਪਿਛਲੇ ਐਕਸਲ ਵਾਸਤੇ। ਦੇਖੋ ਜੀ, ਇੱਥੇ ਆਪਾਂ ਆਪਦੇ ਜਿਹੜੇ ਗੇਅਰ ਲਾ ਜਾਣੇ ਬਣੇ ਹੋਏ, ਹੁਣ ਇੱਕ ਹੱਥ 'ਚ ਮੈਂ ਗਿੰਬਲ ਫੜਿਆ, ਇੱਕ ਹੱਥ 'ਚ ਟਰੱਕ ਹੈ, ਜੂਮ ਹੁਣ ਫੋਕਸ ਨਹੀਂ ਹੋਣਾ ਮੇਰੇ ਤੋਂ, ਬਾਕੀ ਤੁਸੀਂ ਵੇਖ ਲਓ, ਦੁਬਾਰਾ ਫੋਕਸ ਕਰਨ ਦੀ ਕੋਸ਼ਿਸ਼ ਕਰਦਾ। ਆਹ ਦੇਖੋ ਜੀ, ਇੱਦਾਂ ਆਪਾਂ ਗੇਅਰ ਲਾਇਆ ਹੋਇਆ, ਆਹ ਜਿਹੜਾ ਇਸ ਡਿਫਰੈਂਸ਼ੀਅਲ ਦੇ ਉੱਤੋਂ ਦੀ ਆ ਗੇਅਰ ਜਾਂਦਾ, ਅਤੇ ਇੱਧਰ ਸਾਈਡ ਆਪਾਂ ਕ੍ਰੋਸ ਕੱਢਿਆ ਹੋਇਆ, ਪਹਿਲਾਂ ਕ੍ਰੋਸ ਇੱਥੋਂ ਨਿਕਲਿਆ ਸੀ ਜੀ। ਆਹ ਤੁਸੀਂ ਵੇਖ ਸਕਦੇ ਹੋ, ਆਪਾਂ ਥੱਲੇ ਅੱਡ ਇੱਕ ਐਕਸਲ ਕੱਢਤਾ ਕ੍ਰਾਸ ਬੈਕ ਡਿਫਰੈਂਸ਼ੀਅਲ ਲਈ, ਅਤੇ ਕਾਫੀ ਸਹੀ ਕੰਮ ਕਰ ਰਿਹਾ ਅਜੇ ਤੱਕ, ਅਤੇ ਜਿੰਨਾ ਚਿਰ ਕੰਮ ਕਰੂਗਾ। ਉਸ ਤੋਂ ਇਲਾਵਾ ਇੱਥੇ ਆਪਾਂ ਕ੍ਰੋਸ ਇੱਕ ਪਾਇਆ ਹੋਇਆ, ਅਤੇ ਆਹ ਮੋਟਰ ਜਿਹੜੀ ਆ ਵੀ ਆਪਾਂ ਆਪ ਬਣਾਈ ਹੈ ਹੁਣ, ਜਿੱਦਾਂ ਡਬਲ ਦੋਵਾਂ ਸਾਈਡ ਐਕਸਲ ਵਾਲੀ। ਅਤੇ ਬਾਕੀ ਅੱਗੇ ਚਲਾ ਕੇ ਵਿਖਾਵਾਂ ਟਰੱਕ ਤੁਹਾਨੂੰ, ਇਹਦੀ ਪੂਰੀ ਵੀਡੀਓ ਆ ਜੂਗੀ ਬਹੁਤ ਜਲਦੀ। ਅਤੇ ਇਹ ਸਿਰਫ 4 ਵੋਲਟ 'ਤੇ ਚੱਲ ਰਿਹਾ, 4.8 ਵੋਲਟ ਜਿਹੜਾ ਆਪਣਾ ਨੋਰਮਲ ਮੋਸਟ ਟਰੱਕ ਹੁੰਦਾ ਨਾ, ਉਸਦਾ ਜਿਹੜਾ ਮੈਂ ਰੇਂਜ ਵਾਲਾ ਸਿਸਟਮ ਲਾਇਆ ਇਹਦੇ ਵਿੱਚ, ਉਸ ਰਿਮੋਟ 'ਤੇ ਚੱਲਣ ਦਿਆ, ਅਤੇ ਬਹੁਤ ਹੀ ਘੱਟ ਪਾਵਰ 'ਤੇ, ਜਿਹੜਾ ਲੋ ਵੋਲਟੇਜ 'ਤੇ ਬਹੁਤ ਵਧੀਆ ਪਾਵਰ ਹੈ ਇਹਦੀ ਮੋਟਰ ਦੀ। ਬਾਕੀ ਅੱਗੇ ਤੁਹਾਨੂੰ ਪਰਫੋਰਮੈਂਸ ਵਿਖਾਵਾਂਗੇ ਇਹਦੀ ਅੱਡ ਇੱਕ ਵੀਡੀਓ ਓਫ ਰੋਡਿੰਗ ਦੀ, ਕਿਉਂਕਿ ਝੋਨੇ ਲੱਗ ਚੁੱਕੇ ਨੇ, ਠੀਕ ਹੈ ਜੀ। ਅਤੇ ਹੁਣ ਆਪਾਂ ਵੱਟਾਂ 'ਤੇ ਚਲਾਵਾਂਗੇ ਟਰੈਕਟਰ, ਓਫ ਰੋਡਿੰਗ ਕਰਾਵਾਂਗੇ, ਟਰੱਕ ਟਰੈਕਟਰ ਸਾਰੇ ਆਪਾਂ ਸ਼ੂਟ ਕਰਾਂਗੇ ਆ ਸਾਰੇ ਕਿੱਲਿਆਂ 'ਚ, ਠੀਕ ਹੈ ਜੀ, ਅੱਗੇ ਆਉਣ ਵਾਲੀਆਂ ਵੀਡੀਓ 'ਚ। ਅਤੇ ਬਾਕੀ ਹੁਣ ਹਵਾ ਜੀ ਵਗਣ ਲੱਗ ਪਈ, ਹਨੇਰੀ ਜੀ, ਮਿਲਾ ਦਾ ਮੀਂਹ ਆਊਗਾ, ਬੱਦਲ ਬਣਿਆ ਪਿਆ, ਠੀਕ ਹੈ, ਮੀਂਹ ਆਇਆ ਅਤੇ ਉਹਦੀ ਵੀਡੀਓ ਵਿੱਚ ਪਾਵਾਂਗੇ ਜ਼ਰੂਰ ਮੈਂ ਕਲਿੱਪ। ਅਤੇ ਫਿਲਹਾਲ ਇੱਥੇ ਆਪਾਂ ਬੰਦ ਕਰਦੇ ਹਾਂ ਵੀਡੀਓ। ਰਿਕੋਰਡਿੰਗ ਵਾਲਾ ਸਟੈਂਡ ਆ ਉਹ ਵੀ ਮੈਂ ਹੁਣ ਬਣਾਇਆ ਜੁਗਾੜ ਲਾ ਕੇ, ਸਟੈਂਡ ਆਪਣੇ ਕੋਲ ਪਹਿਲਾਂ ਹੀ ਪਿਆ ਸੀਗਾ, ਅਤੇ ਉਹਨੂੰ ਕਿਸੇ ਤਰ੍ਹਾਂ ਆਪਾਂ ਜੁਗਾੜ ਲਾਇਆ, ਉਹ ਤੁਹਾਨੂੰ ਅੱਗੇ ਆਉਣ ਵਾਲੀ ਨੈਕਸਟ ਵੀਡੀਓ 'ਚ ਸਭ ਪਤਾ ਲੱਗ ਜੂ ਡਿਟੇਲ 'ਚ, ਸੈਟਅਪ ਕਿਵੇਂ ਕੀਤਾ ਹੋਇਆ। ਅਤੇ ਅੱਗੇ ਆਪਾਂ ਟਰੈਕਟਰ ਵੀ ਹੁਣ ਸ਼ੁਰੂ ਕਰਦਾ ਮੈਂ ਮੋਡੀਫਾਈ ਕਰਨਾ, ਅਤੇ ਉਹਦਾ ਵੀ ਅੱਗੇ ਤੁਹਾਨੂੰ ਪਤਾ ਲੱਗ ਜੂਗਾ ਵਲੋਗ ਦੇ ਵਿੱਚ। ਅਤੇ ਫਿਲਹਾਲ ਆਹ ਵੀਡੀਓ ਇੰਨੀ ਹੀ ਸੀਗੀ, ਅਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਅੱਗੇ ਆਪਾਂ ਹੋਰ ਵਲੋਗ ਬਣਾਵਾਂਗੇ ਇੱਦਾਂ ਦੇ, ਵੀਡੀਓ ਚੰਗੀ ਲੱਗੀ ਹੋਵੇ ਕਮੈਂਟ ਜ਼ਰੂਰ ਦੱਸਿਓ। ਅਤੇ ਨੈਕਸਟ ਪਾਰਟ ਜਲਦੀ ਆ ਰਿਹਾ ਕੱਲ੍ਹ ਹੀ, ਯਾਨੀ ਕਿ ਮੈਂ ਡੇਲੀ ਦੇ ਆਉਣਾ ਜਿਹੜਾ ਵੀਡੀਓ ਪੋਸਟ ਕਰਾਂਗਾ ਇਸ ਚੈਨਲ 'ਤੇ ਵਲੋਗ ਦੀਆਂ, ਇਹਦੇ ਤੋਂ ਰਿਲੇਟਡ ਆਪਣੇ ਟਰੇਟਰਾਂ ਤੋਂ। ਅਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਅਤੇ ਬਾਹਰ ਇੱਥੇ ਵੀ ਆਪਾਂ ਕੱਲ੍ਹ ਇੱਕ ਵੀਡੀਓ ਸ਼ੂਟ ਕਰਾਂਗੇ ਮੇਸੀ ਟਰੈਕਟਰ ਦੀ, ਮੇਸੀ ਟਰੈਕਟਰ ਮੋਡੀਫਾਈ ਕੀਤੇ ਨੂੰ ਕਾਫੀ ਟਾਈਮ ਹੋ ਗਿਆ, ਅਤੇ ਉਸਦੀ ਕੋਈ ਵੀਡੀਓ ਨਹੀਂ ਪਾਈ ਅਜੇ ਤੱਕ। ਅਤੇ ਕੱਲ੍ਹ ਆਪਾਂ ਇਸੇ ਥਾਂ 'ਤੇ ਸ਼ੂਟ ਕਰਾਂਗੇ, ਉਹਦਾ ਹੀ ਵਲੋਗ ਬਣਾਵਾਂਗਾ ਮੈਂ ਥੋੜ੍ਹਾ ਜਿਹਾ ਜਿੰਨਾ ਵੀ ਬਣਿਆ। ਅਤੇ ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਗਿੰਬਲ ਦੀ ਬੈਟਰੀ ਡਾਊਨ ਹੋ ਚੁੱਕੀ ਹੈ, ਅਤੇ ਹੁਣ ਤਾਂ ਗਿੰਬਲ ਸਹੀ ਚੱਲ ਰਿਹਾ। ਸ਼ੁਰੂ 'ਚ ਜਦੋਂ ਪਹਿਲੀ ਹੀ ਵੀਡੀਓ ਮੈਂ ਬਣਾ ਰਿਹਾ ਸੀ, ਗਰਮੀ ਬਹੁਤ ਜ਼ਿਆਦਾ, ਧੁੱਪ ਪੈ ਰਹੀ ਸੀ, ਅਤੇ ਗਿੰਬਲ ਆਪਣਾ ਗਰਮ ਹੋ ਗਿਆ ਸੀ ਥੋੜ੍ਹਾ ਜਿਹਾ, ਇਸ ਕਰਕੇ ਬੰਦ ਵੀ ਕਰਨਾ ਪਿਆ ਵਿੱਚ ਜੇ ਆਪਾਂ ਨੂੰ। ਬਾਕੀ ਹੁਣ ਸਹੀ ਚੱਲ ਰਿਹਾ, ਅਤੇ ਚਾਰਜ ਲਾਉਂਦੇ ਹਾਂ। ਬੈਟਰੀ ਬੈਕਅਪ ਠੀਕ ਠਾਕ ਹੈ, 6-7 ਘੰਟੇ ਦਾ ਬੈਟਰੀ ਬੈਕਅਪ ਹੈਗਾ। ਆਵਾਜ਼ ਮੈਨੂੰ ਲੱਗਦਾ ਅੜ ਅੜ ਕੇ ਆ ਰਹੀ ਹੋਊਗੀ ਕਿਉਂਕਿ ਹਵਾ ਚੱਲ ਰਹੀ ਹੈ। ਅਤੇ ਬਾਕੀ ਆਪਾਂ ਵਲੋਗ ਇੱਥੇ ਖਤਮ ਕਰਦੇ ਹਾਂ, ਨੈਕਸਟ ਜਿਹੜਾ ਕੱਲ੍ਹ ਤੁਹਾਨੂੰ ਖਾਵਾਂਗੇ ਆਪਣੇ ਸੈਟਅਪ ਸਾਰਾ। ਅਤੇ ਓਕੇ ਜੀ।